ਆਲੂਆਂ ਦਾ ਕੰਮ ਤਾਂ ਹੋ ਗਿਆ ਹੁਣ ਸਮਾਪਤ ਨਿਬੜ ਗਿਆ ਹੁਣ ਗਾਹਾਂ ਵਾਹ ਕੇ ਫਿਰ ਮੂੰਗੀ ਦੀ ਤਿਆਰੀ ਤੁਰੀ ਕਰਨੀ ਆ ਅਤੇ ਮੀਂਹ ਦਾ ਪਾਣੀ ਹਾਲੇ ਵੀ ਦੇਖ ਲਓ ਖੜਾ ਬਾਈ ਜੀ ਅਤੇ ਉਹ ਸਾਹਮਣੇ ਦੋਨੇ ਟਰਾਲੀਆਂ ਖੜੀਆਂ ਅਤੇ ਆਹ ਦੇਖ ਲਓ ਇੱਧਰ ਛੱਤ 'ਤੇ ਕਰਤਾ ਸੋਲਰ ਫਿੱਟ ਅਤੇ ਉਹ ਦੇਖ ਲਓ ਤਾਂ ਬਾਕੀ ਹਲੇ ਸਿਲੰਡਰ ਪਾਇਆ ਵਾ ਹਲੇ ਤਾਂ ਕੰਮ ਚੱਲੀ ਜਾਂਦਾ ਵਾ ਥੋੜ੍ਹਾ ਟਾਈਮ ਲੱਗੂਗਾ ਅਤੇ ਚਾਰ ਦੀਵਾਰੀ ਦਾ ਕੰਮ ਥੋੜ੍ਹਾ ਜਿਹਾ ਖਿੱਚ ਲਿਆ ਆਹ ਜਨਰੇਟਰ ਖੜ੍ਹਾ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਪੱਪੂ ਵੀ ਲੱਗਿਆ ਹੋਊਗਾ ਕੰਧ ਕਰਨ ਵਾਸਤੇ ਉਹਨੇ ਵੀ ਪਤੰਦਰ ਨੇ ਪਤਾ ਨਹੀਂ ਬੋਲਣ ਲੱਗੇ ਨੇ ਦੇਖਣਾ ਨੀਗਾ ਅਤੇ ਟੀਚਰ ਟੂਚਰ ਕਰਨ ਨੂੰ ਮਿੰਟ ਲਾਉਂਦਾ ਵਾ ਅਤੇ ਗਾਹਾਂ ਤੁਹਾਨੂੰ ਪੱਪੂ ਨੂੰ ਵੀ ਮਿਲਾਉਂਦੇ ਹਾਂ ਅਤੇ ਆਹ ਆਲੂ ਵਾਲੀ ਮਸ਼ੀਨ ਖੜ੍ਹੀ ਆ ਇਹਨੂੰ ਗਾਹਾਂ ਧੋ ਸਵਾਰ ਕੇ ਲਾਉਂਦੇ ਹਾਂ ਉਹਨੂੰ ਗਾਹਾਂ ਕਰਦੇ ਸ਼ੈੱਡ ਦੇ ਵਿੱਚ ਅਤੇ ਜੀਤੇ ਹੁਣ ਵੀ ਲੱਗੇ ਹੋਏ ਆ ਉੱਧਰ ਮੂੰਗੀ ਬੀਜਣ ਕੀ ਬਣਗਾ ਆਲੂ ਆਉਂਦਾ ਹਾਂ ਬਾ ਪੱਪੂ ਕਿਵੇਂ ਆ ਠੀਕ ਆ ਠੀਕ ਆ ਤੂੰ ਕਹਿੰਦਾ ਸੀ ਮੈਨੂੰ ਨਹਾ ਧੋ ਲੈਣ ਦਿਆ ਕਰ ਸਾਨੂੰ ਕੱਪੜੇ ਕੁੱਪੜੇ ਪਾਉਣਾ ਤੇਰਾ ਤਾਂ ਕੰਮ ਆਈ ਰਹਿਣਾ ਤੇਰੇ ਕੋਲ ਨਹੀਂ ਟਾਈਮ ਲੱਗਣਾ ਨਹਾਉਣ ਧੋਣ ਦਾ ਨਾ ਹੋਰ ਸੁਣਾ ਹੋਰ ਕਿਵੇਂ ਠੀਕ ਆ ਵਧੀਆ ਬੋਲਣਾ ਤਾਂ ਬੋਲ ਲਾ ਹੁਣ ਤਾਂ ਦੇਖ ਲਾ ਹੁਣ ਤਾਂ ਤੇਰੇ ਕੋਲ ਮੌਕਾ ਬਸ ਵੀ ਬੋਲ ਲਾ ਤੂੰ ਕਹਿੰਦਾ ਤਾਂ ਬੋਲਣ ਨਹੀਂ ਦਿੰਦਾ ਖਿੱਚ ਦਾ ਫਿਰ ਕੰਮ ਨੂੰ ਹੈ ਸੋਲਰ ਵਾਲੇ ਵੀ ਸੋਲਰ ਕਰਕੇ ਫਿੱਟ ਫਿਰ ਹੈ ਲੈਂਟਰ ਵੀ ਖੋਲਤਾ ਸੋਲਰ ਵੀ ਕਰਤਾ ਫਿੱਟ ਹੈ ਇਹ ਉੱਥੋਂ ਲਿਆਂਦਾ ਪੱਟ ਕੇ ਲਿਆਂਦਾ ਕਿ ਨਵਾਂ ਇਹ ਅੱਛਾ ਨਵਾਂ ਲਿਆ ਅੱਛਾ ਆ ਜੀਤੇ ਹੁਣੀ ਲੱਗੇ ਮੂੰਗੀ ਵੀ ਜਾਣਾ ਸਰਪੰਚ ਮੋਬਾਈਲ ਚਾਰਜ ਕਰਨਾ ਮੋਬਾਈਲ ਪਹਿਲਾਂ ਜ਼ਰੂਰੀ ਲੱਗਦਾ ਮੈਨੂੰ ਹਨਾ ਪਾਣੀ ਬਿਨਾਂ ਸਰ ਜੂਗਾ ਹੈ ਮੋਬਾਈਲ ਬਿਨਾਂ ਨਹੀਂ ਸਹੀ ਗੱਲ ਟਾਈਮ ਨਹੀਂ ਨਾ ਲੱਗਦਾ ਮੋਬਾਈਲ ਬਿਨਾਂ ਹੋਰ ਜੂੜ ਉੱਤੇ ਤੂੰ ਕੋਲ ਹੈਗਾ ਮੋਬਾਈਲ ਦਿਖਾ ਤਾਂ ਘਰੇ ਹੋਰ ਸੁਣਾ ਕੋਈ ਪੁਰਾਣੀ ਗੱਲ ਹੀ ਉਹਨਾਂ ਦੇ ਕੋਈ ਤਾਰ ਤੂਰ ਵਾਲੇ ਹੋਣੇ ਦੀ ਸਕੂਲ ਦੇ ਟਾਈਮ ਦੀ ਕੋਈ ਸੁਣਾ ਯਾਰ ਕੋਈ ਯਾਦ ਆ ਹਾਂ ਤੈਨੂੰ ਉਹ ਸੁਣਾ ਤੂੰ ਆਪਦੇ ਭਰਾ ਵਾਲੀ ਜਦੋਂ ਕਹਿੰਦੇ ਸੀਗੇ ਉਸ ਪੱਜੇ ਸੰਗ ਤੇ ਸੀਗੇ ਮਾਸਟਰ ਕਹਿੰਦੇ ਸੀਗੇ ਵੀ ਆਪਦੇ ਭਰਾ ਨੂੰ ਡੈਡੀ ਨੂੰ ਲੈ ਕੇ ਆਈ ਤੂੰ ਕਿਹਾ ਵੀ ਭਰਾ ਨੂੰ ਲੈ ਜਾਂਦਾ ਵੀ ਜੇ ਡੈਡੀ ਨੂੰ ਲੈ ਕੇ ਤਾਂ ਉਹ ਤਾਂ ਕੁੱਟੂ ਵੀ ਤੂੰ ਆਪਦੇ ਭਰਾ ਨੂੰ ਦਰਸ਼ੀ ਨੂੰ ਲੈ ਕੇ ਸੀ ਨਾ ਉਹਨੇ ਵੀ ਮੈਂ ਕਹਿੰਦਾ ਵੀ ਬਾਬੂ ਮੈਂ ਸਹੁੰ ਲੱਗੇ ਵੀ ਮੈਂ ਜ਼ਿੰਦਗੀ 'ਚ ਇੰਨਾ ਬੰਦਾ ਕੋਈ ਕੁੱਟਦਾ ਨਹੀਂ ਦੇਖਿਆ ਜਿੰਨਾ ਉਹਨੇ ਭੈਣ ਹੈ ਨਾ ਕੁੱਟਿਆ ਕਿ ਨਹੀਂ ਭੈਣ ਫੋਟੋ ਜਿਵੇਂ ਫੋਟੋ ਵੱਲ ਨੂੰ ਕਿੱਕਾਂ ਮਾਰ ਦਿੰਦੇ ਆਈ ਮਾਰੀਆਂ ਨਾ ਕਿੱਕ ਹੈ ਨਾ ਸਾਰਿਆਂ ਸਾਹਮਣੇ ਕੀ ਕਹਿੰਦਾ ਸੀਗਾ ਦੱਸ ਕੀ ਕਹਿੰਦਾ ਸੀਗਾ ਕਹਿੰਦਾ ਬੇਇੱਜ਼ਤੀ ਕਰਾਤੀ ਕਹਿੰਦਾ ਮੈਨੂੰ ਸਕੂਲ ਸੱਦ ਕੇ ਪਤੰਦਰ ਨੂੰ ਪਤਾ ਨਹੀਂ ਕੀ ਹੋ ਗਿਆ ਨਾ ਤੈਨੂੰ ਯਾਦ ਹੈ ਤੈਨੂੰ ਗੱਲ ਕਿ ਨਹੀਂ ਹੈ